ਦੋਸਤੋ ਇਸ ਵਾਰ ਪਤਾ ਨਹੀਂ ਕਿਹੋ ਜਿਹਾ ਮੌਸਮ ਆਇਆ। ਹਰ ਇੱਕ ਨੂੰ ਖੰਘ ਜ਼ੁਕਾਮ ਬਲਗਮ ਦਾ ਹੋਣਾ ਗਾ, ਛਾਤੀ ਦਾ ਬੋਲਦਾ ਰਹਿਣਾ ਗਾ। ਆਪਾਂ ਨਾ ਡਾਕਟਰਾਂ ਤੋਂ ਬਹੁਤ ਹੀ ਜ਼ਿਆਦਾ ਦਵਾਈ ਖਾ ਲਈ, ਪਰੰਤੂ ਆਰਾਮ ਨਹੀਂ ਆ ਰਿਹਾ। ਜੇਕਰ ਖੰਘ ਹਟਦੀ ਹੈ ਤਾਂ ਛਾਤੀ ਬੋਲਦੀ ਰਹਿੰਦੀ ਹੈ, ਜੇਕਰ ਛਾਤੀ ਨੂੰ ਹਟਾਉਣਾ ਫਿਰ ਖੰਘ ਹੋ ਜਾਂਦੀ ਹੈ, ਜ਼ੁਕਾਮ ਹੋ ਜਾਂਦਾ, ਸਿਰ ਭਾਰੇ ਭਾਰੇ ਰਹਿਣ ਲੱਗ ਜਾਂਦਾ ਗਾ, ਮਿੰਨਾ ਮਿੰਨਾ ਬੁਖਾਰ ਰਹਿਣਾ ਗਾ, ਅਤੇ ਆਲਸ ਜਿਹਾ ਆਈ ਜਾਂਦਾ, ਕੰਮ ਕਰਨ ਨੂੰ ਜੀਅ ਨਹੀਂ ਕਰਦਾ, ਸਰੀਰ ਥਕਾਵਟ ਜਿਹਾ ਮੰਨੀ ਖੜਾ ਗਾ। ਤਾਂ ਦੋਸਤੋ ਤੁਸੀਂ ਵੀ ਜੇਕਰ ਡਾਕਟਰਾਂ ਦੀਆਂ ਦਵਾਈਆਂ ਲੈ ਲੈ ਕੇ ਅੱਕ ਚੁੱਕੇ ਹੋ ਤਾਂ ਇਹ ਵੀਡੀਓ ਤੁਹਾਡੇ ਲਈ ਆ। ਤਾਂ ਦੋਸਤੋ ਸ਼ੁਰੂ ਕਰਦੇ ਹਾਂ। ਜੋ ਵੀ ਕਿਸਾਨ ਵੀਰ ਨਵੇਂ ਆ ਜਾਂ ਜਿਨ੍ਹਾਂ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਲਾਲ ਬਟਨ ਦੱਬ ਕੇ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦੇਣਾ। ਅਤੇ ਜੇਕਰ ਤੁਸੀਂ ਇਹੀ ਵੀਡੀਓ ਫੇਸਬੁੱਕ ਪੇਜ ਉੱਪਰ ਦੇਖ ਰਹੇ ਹੋ ਤਾਂ ਆਪਣੇ ਪੇਜ ਨੂੰ ਫੋਲੋ ਕਰਨਾ ਬਿਲਕੁਲ ਨਾ ਭੁੱਲਣਾ। ਹੁਣ ਦੋਸਤੋ ਚਾਹੇ ਤੁਹਾਡਾ ਨੱਕ ਬੰਦ ਰਹਿੰਦਾ, ਚਾਹੇ ਸਿਰ 'ਚ ਦਰਦ ਆ, ਚਾਹੇ ਤੁਹਾਨੂੰ ਮਹੀਨਾ ਮਹੀਨਾ ਬੁਖਾਰ ਰਹਿੰਦਾ, ਚਾਹੇ 20 ਸਾਲ ਪੁਰਾਣਾ ਰੇਸ਼ਾ ਯਾਰ 20 ਸਾਲ ਪੁਰਾਣੀ ਖੰਘ ਰਹਿੰਦੀ ਆ, ਚਾਹੇ ਤੁਹਾਡੀ ਛਾਤੀ ਬੋਲਦੀ ਆ। ਕਈ ਵਾਰ ਪਤਾ ਕੀ ਹੁੰਦਾ, ਆਪਾਂ ਨੂੰ ਐਲਰਜੀ ਹੁੰਦੀ ਜਿਹਦੇ ਕਰਕੇ ਆਪਣੀ ਇਕੱਲੀ ਛਾਤੀ ਬੋਲਦੀ ਰਹਿੰਦੀ ਹੈ ਅਤੇ ਆਪਾਂ ਨੂੰ ਸਮਝ ਨਹੀਂ ਆਉਂਦੀ ਕੀ ਹੋਇਆ, ਅਤੇ ਲਗਾਤਾਰ ਦਵਾਈ ਚੱਲਦੀ ਰਹਿੰਦੀ ਆ। ਚਾਹੇ ਤੁਹਾਡੀ ਛਾਤੀ ਬੋਲਦੀ ਹੈ, ਚਾਹੇ ਹੱਥਾਂ ਪੈਰਾਂ ਦੀਆਂ ਤਲੀਆਂ 'ਚ ਜਲਨ ਹੁੰਦੀ ਆ, ਕਿਉਂਕਿ ਇਸ ਮੌਸਮ 'ਚ ਆ ਕੇ ਨਾ ਕਈ ਬਜ਼ੁਰਗਾਂ ਦੇ ਹੱਥਾਂ ਪੈਰਾਂ ਦੀਆਂ ਤਲੀਆਂ ਮੱਚਣ ਲੱਗ ਜਾਂਦੀਆਂ। ਅਤੇ ਚਾਹੇ ਤੁਹਾਡਾ ਜਿਹੜਾ ਸਰੀਰ ਥਕਾਵਟ ਬਣ ਰਿਹਾ, ਥੱਕਿਆ ਜਿਹਾ ਰਹਿੰਦਾ, ਤਾਂ ਦੋਸਤੋ ਇਹਨਾਂ ਸਾਰੀਆਂ ਬਿਮਾਰੀਆਂ ਦੀ ਇੱਕੋ ਦਵਾਈ ਆ। ਤੁਸੀਂ ਕੀ ਕਰਨਾ, ਤਾਂ ਸਭ ਤੋਂ ਪਹਿਲਾਂ ਲੈਣਾ ਆਪਾਂ ਧਾਗੇ ਵਾਲੀ ਮਿਸ਼ਰੀ, ਦੂਜੇ ਨੰਬਰ 'ਤੇ ਵੰਸ਼ ਲੋਚਨ ਜਿਹਨੂੰ ਤਵਾਸ਼ੀਰ ਵੀ ਕਹਿ ਦਿੰਦੇ ਆ, ਤੀਜੇ ਨੰਬਰ 'ਤੇ ਮਗਾ ਜਿਸਨੂੰ ਪੀਪਲੀ ਵੀ ਕਿਹਾ ਜਾਂਦਾ ਗਾ, ਚੌਥੇ ਨੰਬਰ 'ਤੇ ਲੈਣੀ ਆਪਾਂ ਛੋਟੀ ਇਲਾਇਚੀ ਦੇ ਬੀਜ, ਅਤੇ ਪੰਜਵੇਂ ਨੰਬਰ 'ਤੇ ਲੈਣਾ ਆਪਾਂ ਦਾਲਚੀਨੀ। ਹੁਣ ਦੋਸਤੋ ਇਹ ਸਾਰਾ ਸਮਾਨ ਵੀ ਆਪਾਂ ਨੂੰ ਇਕੱਠਾ ਕਰਨ ਦੀ ਲੋੜ ਨਹੀਂ, ਆਪਾਂ ਮੈਡੀਕਲ ਸਟੋਰ 'ਤੇ ਜਾਣਾ, ਉੱਥੋਂ ਇਹਨਾਂ ਸਾਰੀਆਂ ਚੀਜ਼ਾਂ ਦੀ ਬਣੀ ਬਣਾਈ ਦਵਾਈ ਮਿਲਦੀ ਹੈਗੀ, ਜਿਸ ਦਾ ਨਾਂ ਹੈ ਸੀਤੋਪਲਾਦੀ ਚੂਰਨ। ਹੁਣ ਦੋਸਤੋ ਜਿਹੜਾ ਸੀਤੋਪਲਾਦੀ ਚੂਰਨ ਆ, ਸਭ ਤੋਂ ਪਹਿਲਾਂ ਤਾਂ ਇਹਦੀ ਸਾਵਧਾਨੀਆਂ ਸੁਣ ਲਓ ਕਿ ਇਹ ਲੈਣਾ ਕਿਵੇਂ ਆ, ਕੰਮ ਕਿਵੇਂ ਕਰਨਾ। ਸੀਤੋਪਲਾਦੀ ਚੂਰਨ ਇਹ ਦਵਾਈ ਉਦੋਂ ਵਰਤੀ ਜਾਂਦੀ ਹੈ ਜਦੋਂ ਆਪਣੇ ਸਾਰੇ ਤਰੀਕੇ ਫੇਲ ਹੋ ਜਾਣ, ਫਿਰ ਐਂਡ ਵਾਲਾ ਤਿਆਰ ਹੁੰਦਾ ਸੀਤੋਪਲਾਦੀ ਚੂਰਨ। ਆਪਾਂ ਕੀ ਕਰਨਾ, ਜੇਕਰ ਆਪਾਂ ਨੂੰ ਜ਼ਿਆਦਾ ਗੰਭੀਰ ਸਮੱਸਿਆ ਤਾਂ ਆਪਾਂ ਕੀ ਕਰਨਾ ਕਿ 1 ਤੋਂ 1.5 ਗ੍ਰਾਮ ਸੀਤੋਪਲਾਦੀ ਚੂਰ ਲੈਣਾ ਅਤੇ ਅੱਧਾ ਚਮਚ ਸ਼ਹਿਦ, ਦੋਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਖਾ ਲੈਣਾ, ਅਤੇ 5 ਵਾਰੀ ਖਾਣਾ ਹੈਗਾ ਦੋਸਤੋ। ਅਤੇ ਜੇਕਰ ਤਾਂ ਜ਼ਿਆਦਾ ਸਮੱਸਿਆ ਆਪਾਂ ਨੂੰ, ਫਿਰ ਤਾਂ ਦਿਨ 'ਚ 3 ਵਾਰੀ ਲਓ, ਅਤੇ 3 ਜਾਂ 4 ਦਿਨ ਇਸੇ ਤਰ੍ਹਾਂ ਦਿਨ ਵਿੱਚ 3 ਵਾਰੀ ਲਓ, ਸੁਬਾਹ ਦੁਪਹਿਰੇ ਅਤੇ ਸ਼ਾਮ ਨੂੰ। ਅਤੇ ਉਸ ਤੋਂ ਬਾਅਦ ਇਹੀ ਸੀਤੋਪਲਾਦੀ ਚੂਰਨ ਅਤੇ ਸ਼ਾਇਦ ਆਪਾਂ 2 ਟਾਈਮ ਕਰ ਦੇਣਾ ਗਾ। ਅਤੇ ਦਵਾਈ ਲੈਣ ਤੋਂ ਬਾਅਦ ਦੇ ਵਿੱਚ ਆਪਾਂ ਅੱਧਾ ਘੰਟਾ ਜਾਂ 45 ਮਿੰਟ ਕੁਝ ਨਹੀਂ ਖਾਣਾ, ਬਸ ਉਸ ਤੋਂ ਬਾਅਦ ਜਾਂ ਤਾਂ ਗਰਮ ਪਾਣੀ ਪੀਣਾ ਜਾਂ ਗਰਮ ਚਾਹ। ਤਾਂ ਦੋਸਤੋ ਇਹ ਆਪਾਂ ਜ਼ਰੂਰ ਸਾਵਧਾਨੀਆਂ ਰੱਖਣੀਆਂ ਗੀਆਂ। ਸੀਤੋਪਲਾਦੀ ਚੂਰਨ ਇੱਕ ਅਜਿਹੀ ਔਸ਼ਧੀ ਹੈ ਜਿਹੜੀ ਦੇਸੀ ਨੁਕਤਿਆਂ ਦੇ ਵਿੱਚ, ਆਯੁਰਵੇਦ ਦੇ ਵਿੱਚ ਸਭ ਤੋਂ ਸਿਰੇ ਵਾਲੀ ਦਵਾਈ ਆ। ਦੋਸਤੋ ਜਦੋਂ ਵੀ ਮੌਸਮ ਬਦਲੇ, ਤੁਹਾਨੂੰ ਲੱਗੇ ਕਿ ਸਾਨੂੰ ਜ਼ੁਕਾਮ ਜਿਹਾ ਹੋਣ ਵਾਲਾ, ਜਾਂ ਸਿਰ ਦਰਦ ਆ, ਜਾਂ ਸਾਨੂੰ ਮਿੰਨਾ ਮਿੰਨਾ ਬੁਖਾਰ ਜਿਹਾ ਰਹਿੰਦਾ, ਜਾਂ ਸਾਡੇ ਪਸਲੀਆਂ ਦਰਦ ਕਰ ਰਹੀਆਂ, ਇੱਥੋਂ ਤੱਕ ਕਿ ਜੇਕਰ ਆਪਾਂ ਨੂੰ ਆਲਸ ਮਹਿਸੂਸ ਹੁੰਦਾ, ਸਰੀਰ 'ਚ ਥਕਾਵਟ ਹੁੰਦੀ ਹੈ, ਜਾਂ ਹੱਥਾਂ ਪੈਰਾਂ ਦੀਆਂ ਤਲੀਆਂ ਆਪਣੀਆਂ ਮੱਚਦੀਆਂ, ਜਲਨ ਮਹਿਸੂਸ ਹੁੰਦੀ ਆ, ਤਾਂ ਤੁਰੰਤ ਇਸ ਦਵਾਈ ਦੀ ਵਰਤੋਂ ਕਰੋ, ਤੁਹਾਨੂੰ ਤੁਰੰਤ ਆਰਾਮ ਮਿਲੇਗਾ। ਤਾਂ ਦੋਸਤੋ ਅੱਜ ਦੀ ਵੀਡੀਓ 'ਚ ਇੰਨਾ ਕੀ, ਜਾਣਕਾਰੀ ਨੂੰ ਸ਼ੇਅਰ ਕਰਨਾ ਬਿਲਕੁਲ ਨਾ ਭੁੱਲਣਾ। ਧੰਨਵਾਦ ਦੋਸਤੋ।